सानू ना जगिंदर सिंह मान ने सद्या सगा असी 10:30-11 बजे आकर बैठे हैं जी। सानू सद्या कहिंदा असी मैं चन्नी दे साहब नाल थोड़ी गलबात कराना तुसी उहनू मंग पत्र दे दिओ। साडा नहीं मंग पत्र तां की लैणा सी, पहला गल तां सानू बन नहीं दिंदे सी जे असी धक्के नाल पुलिस वालिआं कोल बड़े बड़े तां असी मान साहब नू दस्या भी असी आ गए हैं पर साडी कोई सुनाई नहीं होएगी। मान साहब दे पीए ने सानू घुमाई दित्ता, ओह कहिंदा घुमी जावो इत्थे बैठा होर की करना आ, सानू कुछ नहीं दे रहे, अपनी जिप्पां भर रहे आ, चाहे मुख्यमंत्री चन्नी आ चाहे जगिंदर सिंह मान हो गया धारीवाल हो गया आ, सब अपनी अपनी जिप्पां भरदा, कोई हैंडीकैप दी कोई सुनवाई नहीं करना, उत्थे जावो अगले गेट जी बाहर चलो जी। मुख्यमंत्री पंजाब चरणजीत चन्नी श्रोमणी श्री विश्वकर्मा मंदिर बंगा रोड फगवाड़ा विखे करवाए गए श्री विश्वकर्मा महा उत्सव विच पहुंचे हुए सन। इस दौरान मुख्यमंत्री नूं मिलन लई आए हुए अंगहीन ते ब्लाइंड यूनियन पंजाब दे मेंबर उस समय रोस विच आ गए जदों मुख्यमंत्री चरणजीत सिंह चन्नी उन्हां नूं मिले बिना ही निकल गए। इस मौके मैंबरां अंगहीन ते ब्लाइंड यूनियन ने कहा कि साबका कैबिनेट मंत्री जोगिंदर सिंह मान ने उन्हां नूं सद्या सी ते ओह 10:30 वजे दे मुख्यमंत्री नूं मंग पत्र देण लई पहुंचे हुए सन। पहलां तां उन्हां नूं पुलिस ने अंदर आउण तों रोक लिया, किसी तरह ओह अंदर आए पर उन्हां दी कोई सुनवाई नहीं हुई। इत्थों तक कि उन्हां ने जोगिंदर सिंह मान दे पीए नूं भी कई बार फोन किया पर पीए ने भी उन्हां नूं खज्जल खुआर करदा रहा, जबकि मुख्यमंत्री भी उन्हां नूं बिना मिले ही निकल गए। उन्हें कहा कि अपनियां मंगां नूं लैके ओह कई चिरां तों धक्के खा रहे हन पर उन्हां दीआं मंगां वल कोई ध्यान नहीं दिता जा रहा। हर लीडर अपनियां सियासी रोटियां सेकण विच लगा होया है, उन्हां पंजाब सरकार पासों जल्द तों जल्द उन्हां दीआं मंगां नूं पूरा करन दी मंग कीती। हां जी, सानू ना जगिंदर सिंह मान ने सद्या सगा, असीं 10:30-11 बजे आ के बैठे हां जी, मंग पत्र देने लई अपना हैंडीकैपां दा जिहड़ा साडे हैंडीकैपां दे मंग पत्र आ ओह गौरमेंट कानून दे अदारे च ਉਹ ਮੰਗ ਪੱਤਰ ਦੇਣਾ ਸੀਗਾ। ਅਸੀਂ ਸਾਨੂੰ ਸੱਦਿਆ ਕਹਿੰਦਾ ਅਸੀਂ ਮੈਂ ਚੰਨੀ ਦੇ ਸਾਹਿਬ ਨਾਲ ਤੁਹਾਡੀ ਗੱਲਬਾਤ ਕਰਾਉਣਾ ਤੁਸੀਂ ਉਹਨੂੰ ਮੰਗ ਪੱਤਰ ਦੇ ਦਿਓ। ਸਾਡਾ ਨਹੀਂ ਮੰਗ ਪੱਤਰ ਤਾਂ ਕੀ ਲੈਣਾ ਸੀ, ਪਹਿਲਾਂ ਗੱਲ ਤਾਂ ਸਾਨੂੰ ਬਣ ਨਹੀਂ ਦਿੰਦੇ ਸੀ ਜੇ ਅਸੀਂ ਧੱਕੇ ਨਾਲ ਪੁਲਿਸ ਵਾਲਿਆਂ ਕੋਲ ਬੜੇ ਬੜੇ ਤਾਂ ਅਸੀਂ ਮਾਨ ਸਾਹਿਬ ਨੂੰ ਦੱਸਿਆ ਵੀ ਅਸੀਂ ਆ ਗਏ ਪਰ ਸਾਡੀ ਕੋਈ ਸੁਣਾਈ ਨਹੀਂ ਹੋਈ। ਜਿਹੜਾ ਮਾਨ ਦਾ ਪੀਏ ਆ ਉਹ ਕਹਿੰਦਾ ਮੈਂ ਗੱਲ ਕਰਾਉਣਾ, ਉਹ ਸਾਡੇ ਮੋਬਾਈਲ ਦੇ ਵਿੱਚ 15 ਕਾਲਾਂ 20 ਕਾਲਾਂ ਹੋਣੀਆਂ ਉਹਦੀਆਂ ਪੀਆ ਦੀਆਂ ਮੰਗਾਂ ਸਾਡੀਆਂ, ਸਾਡੇ ਮੰਗ ਪੱਤਰ ਦੇਣੇ ਸੀ ਅਸੀਂ ਅੱਜ ਜੀ। ਮੰਗ ਪੱਤਰ ਸਾਡੇ ਹੈਂਡੀਕੈਪਾਂ ਨੂੰ ਟ੍ਰਾਈਸਾਈਕਲਾਂ ਚਾਹੀਦੀਆਂ, ਉਹ ਜੋ ਸਹੂਲਤਾਂ ਸੈਂਟਰ ਜਿਹੜੀਆਂ ਸੈਂਟਰ ਗਵਰਨਮੈਂਟ ਦੀਆਂ ਸਹੂਲਤਾਂ ਕੋਈ ਨਹੀਂ ਦੇ ਰਿਹਾ ਹੈਗਾ ਸਹੂਲਤਾਂ। ਪੰਜ ਮਾਲੇ ਦੀ ਕਲੋਨੀ ਅਸੀਂ ਕਹੇ ਸਾਨੂੰ ਜੋ ਵੀ ਸਾਡੀ ਹੈਂਡੀਕੈਪ ਦੀ ਸਰਕਾਰੀ ਪੈਨਸ਼ਨ ਮਿਲਦੀ ਆ ਉਹ ਦਿੱਤੀ ਜਾਵੇ ਪਰ ਨਹੀਂ ਕੋਈ ਨਹੀਂ ਦੇ ਰਿਹਾ ਹੈਗਾ। ਅਸੀਂ ਮੁੱਖ ਮੰਤਰੀ ਚੰਨੀ ਸਾਹਿਬ ਨੂੰ ਚੰਡੀਗੜ੍ਹ ਵੀ ਮਿਲ ਕੇ ਆਏ ਆ ਪਰ ਉੱਥੇ ਵੀ ਸਾਡੀ ਨਹੀਂ ਸੁਣਵਾਈ ਹੋਈ, 4-5 ਦਿਨ ਅਸੀਂ ਇੱਦੇ ਬੈਠੇ ਆ ਅਸੀਂ ਤੰਬੂ ਲਾ ਕੇ ਪਰ ਸਾਡੀ ਉੱਥੇ ਵੀ ਸੁਣਵਾਈ ਨਹੀਂ ਉਹਨਾਂ ਨੇ ਕੀਤੀ ਹੈਗੀ। ਜੇ ਗੱਲ ਕਰੀਏ ਮੁੱਖ ਮੰਤਰੀ ਚਰਨਜੀਤ ਚੰਨੀ ਦੀ ਤੇ ਆਮ ਜਨਤਾ ਨਾਲ ਰੂਬਰੂ ਹੋ ਰਿਹਾ, ਜਨਤਾ ਦੇ ਵਿੱਚ ਆ ਰਿਹਾ ਤੇ ਕਿ ਤੁਹਾਡੇ ਨਾਲ ਮੁਲਾਕਾਤ ਨਹੀਂ ਹੋਈ? ਹੁੰਦਾ ਆ ਉਹ ਆਮ ਲੋਕਾਂ ਲਈ ਤਕੜੇ ਵਾਲੀ ਹੁੰਦਾ ਹੋਊਗਾ ਪਰ ਗਰੀਬਾਂ ਲਈ ਨਹੀਂ ਹੁੰਦਾ, ਗਰੀਬਾਂ ਲਈ ਨਹੀਂ ਹੁੰਦਾ, ਤਕੜੇ ਵਾਲੀ ਹੁੰਦਾ ਆ ਸਭ ਜੋ ਕੁਛ ਆ ਉਹ ਤਕੜੇ ਵਾਲੀ ਆ, ਅਸੀਂ 4 ਦਿਨ ਉੱਥੇ ਬਹਿ ਗਏ ਆ। ਤੇ ਜਿਸ ਤਰ੍ਹਾਂ ਤੁਹਾਨੂੰ ਮਾਨ ਸਾਹਿਬ ਨੇ ਆਈ ਬੁਲਾਇਆ ਸੀ ਤੇ ਕੀ ਤੁਹਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਨਹੀਂ ਕਰਾਈ? ਮਾਨ ਸਾਹਿਬ ਦੇ ਪੀਏ ਨੇ ਸਾਨੂੰ ਘੁਮਾਈ ਦਿੱਤਾ, ਉਹ ਕਹਿੰਦਾ ਘੁੰਮੀ ਜਾਵੋ ਇੱਥੇ ਬੈਠਾ ਹੋਰ ਕੀ ਕਰਨਾ ਆ। ਤੇ ਕੀ ਲੱਗਾ ਰਾਜਨੀਤਿਕ ਪਾਰਟੀਆਂ ਦੇ ਤੁਹਾਡੇ ਹੈਂਡੀਕੈਪ ਨਾਲ ਕੀ ਕੀ ਲੱਗਾ ਤੁਹਾਨੂੰ? ਉਹ ਆਪਣੀਆਂ ਜਿੱਪਾਂ ਭਰ ਰਹੇ ਆ, ਹੈਂਡੀਕੈਪ ਨਾਲ ਕੁਝ ਨਹੀਂ ਦੇ ਰਹੇ, ਜਿੱਪਾਂ ਭਰਨੀਆਂ ਸਾਡਾ ਸਾਨੂੰ ਕੀ ਦੇਣਾ? ਸਾਨੂੰ ਕੁਝ ਨਹੀਂ ਦੇ ਰਹੇ, ਆਪਣੀਆਂ ਜਿੱਪਾਂ ਭਰ ਰਹੇ ਆ ਚਾਹੇ ਮੁੱਖ ਮੰਤਰੀ ਚੰਨੀ ਆ ਚਾਹੇ ਕੋਈ ਵੀ ਪੀਏ ਆ ਜੋ ਵੀ ਬਣਦਾ ਆ ਜਿਹਦਾ ਹੋ ਗਿਆ ਕੀ ਹੈ ਨਾ ਜਗਿੰਦਰ ਸਿੰਘ ਮਾਨ ਹੋ ਗਿਆ ਧਾਰੀਵਾਲ ਹੋ ਗਿਆ ਆ ਸਭ ਆਪਣੀ ਆਪਣੀ ਜਿੱਪਾਂ ਭਰਦਾ ਕੋਈ ਹੈਂਡੀਕੈਪ ਦੀ ਕੋਈ ਸੁਣਵਾਈ ਨਹੀਂ ਕਰਦਾ ਉੱਥੇ ਜਾਓ ਅਗਲੇ ਗੇਟ ਜੀ ਬਾਹਰ ਚਲੋ ਜੀ। ਮੰਗ ਸੈਂਟਰ ਗਵਰਨਮੈਂਟ ਮੰਗ ਅਸੀਂ ਇਹ ਗੱਲ ਕਰਦੇ ਆ ਪੰਜ ਮਾਲੇ ਦੀਆਂ ਕਲੋਨੀਆਂ ਹੈਂਡੀਕੈਪ ਜਿੰਨੇ ਵੀ ਹੈਗੇ ਸਾਰਿਆਂ ਨੂੰ ਦਿੱਤੀਆਂ ਜਾਣ, ਸਾਰਿਆਂ ਨੂੰ ਦਿੱਤੀਆਂ ਜਾਣ। ਦੂਜੇ ਨੰਬਰ ਤੇ ਸਾਨੂੰ ਜੋ ਵੀ ਸਰਕਾਰੀ ਕੋਟਾ ਆ ਸਾਡਾ ਉਹ ਸਾਨੂੰ ਦਿੱਤਾ ਜਾਵੇ, ਜਿਹਦਾ 50% 60% ਨੂੰ ਦਿੱਤਾ ਜਾਂਦਾ ਆ ਉਹ ਸਾਨੂੰ ਪੈਨਸ਼ਨਾਂ ਸਰਕਾਰੀ ਮਿਲਣੀਆਂ ਚਾਹੀਦੀਆਂ, ਸਾਡੇ ਬੱਚਿਆਂ ਦੀ ਪੈਨਸ਼ਨ ਸਾਡੀ ਪੈਨਸ਼ਨ ਲੱਗਣੀ ਚਾਹੀਦੀ ਵਧਣੀ ਚਾਹੀਦੀ ਆ ਪਰ ਕੋਈ ਨਹੀਂ ਸੁਣਵਾਈ ਕਰ ਰਿਹਾ।